ਇਹ ਮਸ਼ੀਨ ਜੁਆਇੰਟ ਵੀ ਕਰਦੀ ਹੈ। ਇਹ ਕਨੈਕਸ਼ਨ ਲੱਗ ਗਿਆ ਇਹਦਾ। ਸਰਵਿਸ ਆ ਗਈ ਹੈ 0.01 ਉੱਤੇ ਲੱਗਾ ਕਨੈਕਸ਼ਨ। ਇਸ ਤੋਂ ਬਾਅਦ ਇਹਦਾ ਹੀਟਰ ਵਾਲਾ ਖਾਨਾ, ਇਸ ਨੂੰ ਓਪਨ ਕਰਨਾ, ਤਾਰ ਨਾਪਣੀ ਹੈ। ਇਸ ਨੂੰ ਵਾਸ਼ ਤੋਂ ਇੰਜ ਕਰ ਗਿਆ, ਇਹ ਹੀਟਾ ਪਾਉਣ ਲੱਗ ਪਿਆ। ਇਸ ਨੂੰ ਟੈਂਡਾ ਰੂਟਰ, ਇੱਥੇ ਇਹ ਤਾਰ ਇਸ ਨੂੰ ਲਾ ਦਿੱਤੀ ਹੈ। ਇੱਥੇ ਸੁਰਖ ਬੱਤੀ ਵੀ ਬਲਦੀ ਸੀ, ਇਹ ਸਰਵਿਸ ਦੇ ਵਿੱਚ ਚਲੀ ਗਈ ਹੈ। ਓਕੇ ਹੋ ਗਿਆ ਬਿਲਕੁਲ। ਬਾਕੀ ਇਹ ਇਹਦੀ ਸਪਲਾਈਸਿੰਗ ਵੀ ਹੁੰਦੀ ਹੈ। ਇਹ ਹੀਟ ਅਪ ਹੋ ਕੇ ਤਾਂ ਮੁਕੰਮਲ ਹੋ ਗਈ ਹੈ ਇਸ ਦੀ। ਅਸੀਂ ਹੁਣ ਮਸ਼ੀਨ ਦਾ ਕੰਮ ਖਤਮ ਹੋ ਗਿਆ, ਮਸ਼ੀਨ ਆਫ ਕਰ ਦਵਾਂ ਤੇ ਇਹ ਬਾਸ਼ ਇਸ ਦੀ ਹੁਣ ਕਲੋਜ਼ਿੰਗ ਆ ਗਈ ਹੈ ਸਾਰੀ। ਕਲੋਜ਼ਿੰਗ ਦੇ ਲਈ ਇਹ ਹੁਣ ਡੱਬੇ ਦੀ ਕਲੋਜ਼ਿੰਗ ਕਰਾਂਗੇ। ਕਲੋਜ਼ਿੰਗ ਲਈ ਦੋ ਤਾਰਾਂ ਹੁੰਦੀਆਂ ਨੇ ਵਿੱਚ, ਇੱਕ ਤਾਰ ਨੂੰ ਪਹਿਲੇ ਇੱਥੋਂ ਕਲੋਜ਼ ਕਰਕੇ ਇੱਕ ਸਾਈਡ 'ਚ ਕਰਨਾ ਤਾਂ ਕਿ ਇਹ ਨਾਲ ਮਿਕਸ ਨਾ ਪਈ ਹੋਵੇ। ਇਹ ਟੇਪ ਮੈਂ ਪਹਿਲਾਂ ਬਣਾਈ ਹੈ, ਲਾ ਦਿੱਤੀ ਹੈ ਇੱਥੇ। ਬਾਕੀ ਇਹ ਮੇਨ ਤਾਰ ਹੈ ਹੁਣ ਜਿਹੜੀ ਸਰਵਿਸ ਲੈ ਕੇ ਆ ਰਹੀ ਹੈ। ਇਸ ਦਾ ਕਨੈਕਸ਼ਨ ਕਿਵੇਂ ਕਰਨਾ? ਇਸ ਦਾ ਕਨੈਕਸ਼ਨ ਹੈ ਜਨਾਬ ਇੱਥੇ ਇੰਝ ਕਰਕੇ, ਇੱਥੇ ਇਸ ਨੂੰ ਟੇਪ ਦੇ ਨਾਲ ਲਾ ਦੇਣਾ ਹਲਕਾ ਜਿਹਾ। ਇਸ ਦੇ ਬੜੀ ਤਿਆਤ ਕਰਨੀ ਹੈ। ਇਹ ਟੇਪ ਥੋੜ੍ਹੀ ਕੱਟ ਲੈਣੀ ਹੈ, ਇਹਨੂੰ ਟਾਈ ਦੇ ਵਿੱਚ ਫਸਾਉਣਾ ਨਹੀਂ ਹੈ। ਇਸ ਚੀਜ਼ ਦਾ ਖਿਆਲ ਕਰਨਾ, ਟਾਈ ਵਿੱਚ ਫਸੇ ਦੀ ਸਰਵਿਸ ਦੀ ਅਪ ਹੋਵੇ ਦੀ ਨੈਟ ਵੀਕ ਹੋ ਜਾਏਗਾ, ਕਿਉਂ ਪ੍ਰੋਪਰ ਸਰਵਿਸ ਨਹੀਂ ਨਾ ਜਿਸ ਟਾਈਮ ਪਹੁੰਚਣੀ, ਇਹ ਫਿਰ ਮਸਲਾ ਬਣਦਾ। ਇੰਝ ਕਰ ਕਲੋਜ਼ਿੰਗ ਕਰ ਦੇਣੀ ਹੈ। ਇਸ ਦਾ ਕੰਮ ਮੁਕੰਮਲ ਹੋ ਗਿਆ। ਬਾਕੀ ਟੇਪ, ਇਹ ਟੈਂਡਾ ਰੂਟਰ ਉੱਥੇ ਇਸਤੇਮਾਲ ਕੀਤੇ ਜਾਂਦੇ ਜਿੱਥੇ 3 ਤੋਂ ਜ਼ਿਆਦਾ ਸਰਵਿਸ ਅਪ ਹੋ ਗਈ ਹੋਵੇ ਨਾ, ਉਸ ਜਗ੍ਹਾ 'ਤੇ ਇਹ ਟੈਂਡਾ ਸਰਵਿਸ ਪੂਰੀ ਕਰ ਲੈਂਦਾ। ਇਹ ਮੁਕੰਮਲ ਹੋ ਗਈ ਕਲੋਜ਼ਿੰਗ ਸਾਡੀ, ਡੱਬੀ ਬੰਦ ਕਰ ਦਿੱਤੀ ਗਈ ਹੈ। ਇਹਦੇ ਉੱਤੇ ਟੇਪ ਵੱਲ ਲਈ ਦੀ ਹੈ। ਤੁਹਾਨੂੰ ਸਰਵਿਸ ਹੁਣ ਚੈੱਕ ਕਰਾ ਦਈਏ।